ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਦੇ ਸ਼ਾਇਰ ਸੁਰਜੀਤ ਪਾਤਰ ਜੀ ਨੇ ਬਹੁਤ ਕਮਾਲ ਦੀਆਂ ਸਤਰਾਂ ਲਿਖੀਆਂ ਨੇ। ਵੱਜੀ ਤੇਰੇ ਸੀਨੇ ਜੇਕਰ ਛੁਰੀ ਨਹੀਂ ਹੈ ਤਾਂ ਇਹ ਨਾ ਸਮਝੀ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ। ਪਤਾ ਨਹੀਂ ਉਹਨਾਂ ਨੇ ਇਹ ਕਿਸ ਭਾਵ ਦੇ ਨਾਲ ਲਿਖੀਆਂ, ਪਰ ਜਦੋਂ ਮੈਂ ਬਾਬਾ ਆਇਆ ਸਿੰਘ ਰਿਆੜਕੀ ਕਾਲਜ ਤੁਗਲਵਾਲਾ ਵਿਖੇ ਪਹੁੰਚਿਆ ਤਾਂ ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਕਿ ਇਹ ਸਤਰਾਂ ਜਿਹੜੀਆਂ ਨੇ ਇਹ ਸ਼ਾਇਦ ਦੇਸ਼ ਪੰਜਾਬ ਵਾਸਤੇ ਲਿਖੀਆਂ ਨੇ। ਅਸੀਂ ਖੜੇ ਹਾਂ ਬਾਬਾ ਆਇਆ ਸਿੰਘ ਰਿਆੜਕੀ ਕਾਲਜ ਤੇ ਤੁਸੀਂ ਮੇਰੇ ਪਿੱਛੇ ਵੇਖ ਸਕਦੇ ਹੋ। ਇਹ ਪੰਜਾਬ ਹੈ ਜਿਹਨੂੰ ਸਪਤ ਸਿੱਧੂ ਕਿਹਾ ਜਾਂਦਾ ਸੀ। ਸਪਤ ਸਿੱਧੂ ਦਾ ਅਰਥ 7 ਦਰਿਆਵਾਂ ਦੀ 7 ਨਦੀਆਂ ਦੀ ਇਹ ਧਰਤੀ ਹੈ ਜਿੱਥੇ 7 ਦਰਿਆ ਵਗਿਆ ਕਰਦੇ ਸਨ। ਸਨ 1901 ਤੱਕ ਇਹਦਾ ਦ੍ਰਿਸ਼ ਰਿਹਾ। 7 ਦਰਿਆ ਵਗਦੇ ਨੇ ਤੇ ਇਹ ਇੱਕ ਪਾਸੇ ਤੋਂ ਪਹਾੜਾਂ ਦੇ ਨਾਲ ਘਿਰੀ ਹੋਈ ਧਰਤੀ ਜਿਹਨੂੰ 7 ਦਰਿਆ ਆਪਣਾ ਪਾਣੀ ਦੇ ਕੇ ਸਿੰਜਦੇ ਨੇ ਤੇ ਇੱਥੋਂ ਦੇ ਲੋਕਾਂ ਦਾ ਬੇਸ਼ੁਮਾਰ ਬਹੁਤ ਜ਼ਿਆਦਾ ਜੀਵਨ ਖੁਸ਼ਹਾਲ ਸੀ। ਉਸ ਤੋਂ ਬਾਅਦ ਵਿੱਚ ਇੱਥੇ ਅੰਗਰੇਜ਼ ਆਏ ਤੇ ਉਹਨਾਂ ਨੇ ਇਸ ਇਲਾਕੇ ਦੇ ਵਿੱਚ ਦੂਸਰੀ ਵਰਲਡ ਵਾਰ ਦੇ ਦੌਰਾਨ ਇਹਦਾ ਥੋੜਾ ਇਲਾਕਾ ਕੱਟਿਆ ਗਿਆ ਤੇ ਇਹ ਪੰਜਾਬ ਦੇ ਨਾਂ ਨਾਲ ਜਾਣਿਆ ਜਾਣ ਲੱਗਾ। ਪੰਜਾਬ ਤੋਂ ਬਾਅਦ ਇੱਕ ਦੌਰ ਐਸਾ ਆਇਆ ਜਦੋਂ ਅੰਗਰੇਜ਼ ਇਸ ਦੇਸ਼ ਨੂੰ ਛੱਡ ਕੇ ਹਿੰਦੁਸਤਾਨ ਨੂੰ ਛੱਡ ਕੇ ਚਲੇ ਗਏ ਤੇ ਪੰਜਾਬ ਦੇ ਸੀਨੇ ਦੇ ਵਿੱਚੋਂ ਦੀ ਇੱਕ ਲੀਕ ਖਿੱਚ ਦਿੱਤੀ ਗਈ ਤੇ ਇਹ 5 ਆਬ ਤੋਂ 2.5 ਆਬ ਦੇ ਵਿੱਚ ਰਹਿ ਗਿਆ। ਹੁਣ ਅਸੀਂ ਫਿਰ ਵੇਖਣ ਲੱਗੇ ਪੰਜਾਬ ਦੀ ਉਹ ਦਸ਼ਾ ਜਿੱਥੇ ਪੰਜਾਬ 7 ਦਰਿਆਵਾਂ ਤੋਂ ਸੁੰਗੜ ਕੇ 2.5 ਪਾਣੀਆਂ ਦੇ ਵਿੱਚ 2.5 ਦਰਿਆਵਾਂ ਦੇ ਵਿੱਚ ਰਹਿ ਗਿਆ ਤੇ ਅਸੀਂ ਅਜੇ ਵੀ ਇਹਨੂੰ ਪੰਜਾਬ ਕਹਿੰਦੇ ਆ। ਇੱਥੇ ਵੀ ਬਸ ਨਹੀਂ ਹੋਈ। ਸਨ 1966 ਦੇ ਵਿੱਚ ਜਦੋਂ ਆਜ਼ਾਦ ਭਾਰਤ ਦੇ ਵਿੱਚ ਸੂਬਿਆਂ ਦੀ ਵੰਡ ਹੋਈ ਤੇ ਪੰਜਾਬੀਆਂ ਨੇ ਮੋਰਚਾ ਲਾਇਆ ਕਿ ਸਾਡਾ ਵੀ ਪੰਜਾਬੀ ਬੋਲਦਾ ਇਲਾਕਾ ਸਾਨੂੰ ਦਿੱਤਾ ਜਾਏ। ਤੁਸੀਂ ਦੇਖ ਰਹੇ ਹੋ ਜਿੰਨਾ ਵੀ ਨਕਸ਼ਾ ਹੈ ਇਹ ਪੰਜਾਬੀ ਬੋਲਦੇ ਇਲਾਕੇ ਦਾ ਹੈ, ਪਰ ਇੱਥੇ ਇਸ ਤਰ੍ਹਾਂ ਨਹੀਂ ਹੋਇਆ। ਇਹ ਹਿੰਦੁਸਤਾਨ ਹੈ, ਇੱਥੇ ਸਾਰਿਆਂ ਦੇ ਹੱਕ ਬਰਾਬਰ ਨਹੀਂ। ਤੁਸੀਂ ਅਗਲਾ ਨਕਸ਼ਾ ਵੇਖੋ, ਇਹ ਹੈ ਮੌਜੂਦਾ ਪੰਜਾਬ ਦੀ ਧਰਤੀ। ਇਹਦੇ ਵਿੱਚੋਂ ਅਸੀਂ ਹਿਮਾਚਲ, ਅਸੀਂ ਹਰਿਆਣਾ ਤੇ ਹੋਰ ਬਹੁਤ ਸਾਰੇ ਇਲਾਕੇ ਨੇ ਜਿਹਦੇ ਵਿੱਚ ਪੰਜਾਬੀ ਬੋਲਦੇ ਲੋਕ ਸਨ। ਸਾਡੀ ਮੰਗ ਸੀ ਅਸੀਂ 7 ਪਾਣੀਆਂ ਤੋਂ ਘਟੇ ਹਾਂ, 5 ਤੇ ਆਏ ਤੇ 5 ਤੋਂ 2.5 ਤੇ 2.5 ਤੇ ਬਾਅਦ ਸਾਡੇ ਕੋਲ ਛੋਟਾ ਜਿਹਾ ਇੱਕ ਟੁਕੜਾ ਹੈ। ਮੈਂ ਕਹਿੰਦਾ ਇਹ ਸਾਡੇ ਵਾਸਤੇ ਵੀ ਇੱਕ ਸੋਚਣ ਦਾ ਵਿਸ਼ਾ ਹੈ ਕਿ ਅਸੀਂ ਇੰਨੇ ਨਿਘਾਰ ਦੇ ਵਿੱਚ ਚਲੇ ਗਏ ਤੇ ਮੌਜੂਦਾ ਸਰਕਾਰਾਂ ਅੱਜ ਵੀ ਸਾਡੇ ਪਾਣੀਆਂ ਦੇ ਉੱਪਰ ਅੱਖ ਰੱਖ ਕੇ ਤੇ ਆਪਣੇ ਸੂਬਿਆਂ ਨੂੰ ਪਾਣੀ ਲਿਜਾਣ ਵਾਸਤੇ ਤੇ ਕਾਹਲੀਆਂ ਨੇ, ਤਤਪਰ ਨੇ। ਪੰਜਾਬ ਦੇ ਵਿੱਚੋਂ ਹੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਉਹਨੂੰ ਅਲੋਪ ਕੀਤਾ ਜਾ ਰਿਹਾ ਹੈ ਕਿਉਂਕਿ ਉਹ ਇੱਕ ਸੁਨਹਿਰੀ ਸਮਾਂ ਸੀ ਸਿੱਖ ਰਾਜ ਦਾ, ਜਿਸ ਰਾਜ ਦੇ ਵਿੱਚ ਕਦੀ ਕਿਸੇ ਨੂੰ ਫਾਂਸੀ ਨਹੀਂ ਹੋਈ, ਕਦੀ ਕਿਸੇ ਨੇ ਧਰਨਾ ਨਹੀਂ ਲਾਇਆ। ਇੱਥੋਂ ਤੱਕ ਜੇ ਕਾਲ ਪੈ ਜਾਏ ਤੇ ਸ਼ੇਰੇ ਪੰਜਾਬ ਵਰਗਾ ਮਹਾਰਾਜਾ ਆਪਣੇ ਸਿਰ ਤੇ ਅਨਾਜ ਦੀਆਂ ਪੰਡਾਂ ਚੁੱਕ ਕੇ ਆਪਣੇ ਜਿਹੜੇ ਨਾਗਰਿਕ ਨੇ ਉਹਨਾਂ ਦੇ ਘਰਾਂ ਤੱਕ ਪਹੁੰਚਾਉਂਦਾ ਹੈ। ਪਰ ਮੌਜੂਦਾ ਸਰਕਾਰਾਂ ਉਹ ਜਿੱਥੇ ਸ਼ੇਰੇ ਪੰਜਾਬ ਦੀ ਨੀਤੀ ਨੂੰ ਪਿੱਠ ਦੇ ਰਹੀਆਂ ਨੇ, ਸ਼ੇਰੇ ਪੰਜਾਬ ਨੂੰ ਪਿੱਠ ਦੇ ਰਹੀਆਂ ਨੇ, ਆਉਣ ਵਾਲੇ ਸਮੇਂ ਵਿੱਚ ਜਿਹੜਾ ਪੰਜਾਬ ਦਾ ਪਾਣੀ ਹੈ ਉਹ ਵੀ ਪੰਜਾਬ ਦੇ ਕੋਲੋਂ ਖੋਹ ਕੇ ਇੱਕ ਲੰਗੜੇ ਪੰਜਾਬ ਨੂੰ ਹੋਰ ਕੰਗਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬੀਓ, ਥੋੜਾ ਜਿਹਾ ਸੋਚ ਵਿਚਾਰ ਕਰੋ। ਆਪਣੇ ਪਾਣੀ, ਆਪਣੀ ਹਵਾ ਤੇ ਆਪਣੇ ਬੱਚਿਆਂ ਦੇ ਭਵਿੱਖ ਪ੍ਰਤੀ ਸੁਹਿਰਦ ਹੋਵੋ। ਮੈਂ ਬਹੁਤ ਧੰਨਵਾਦ ਕਰਦਾ ਇਸ ਸੰਸਥਾ ਬਾਬਾ ਆਇਆ ਸਿੰਘ ਰਿਆੜਕੀ ਕਾਲਜ ਦੇ ਪ੍ਰਿੰਸੀਪਲ ਸਰਦਾਰ ਸਵਰਨ ਸਿੰਘ ਵਿਰਕ ਸਾਹਿਬ, ਜਿਨ੍ਹਾਂ ਨੇ ਐਡਾ ਬਿਹਤਰੀਨ ਇਤਿਹਾਸ ਐਡੇ ਕਮਾਲ ਦੇ ਤਰੀਕੇ ਦੇ ਨਾਲ ਸੰਜੋ ਕੇ ਆਪਣੇ ਸਕੂਲ ਦੇ ਵਿਦਿਆਰਥੀਆਂ ਵਾਸਤੇ ਇਹਨੂੰ ਰੱਖਿਆ ਹੋਇਆ ਹੈ ਤੇ ਰੋਜ਼ਾਨਾ ਆਉਣ ਜਾਣ ਵਾਲੇ ਵਿਦਿਆਰਥੀ ਇਸ ਇਤਿਹਾਸ ਦੇ ਉੱਪਰ ਆਪਣੀ ਪੰਛੀ ਝਾਤ ਵੀ ਜੇ ਮਾਰਨ ਤੇ ਉਹਨਾਂ ਨੂੰ ਆਪਣੇ ਇਤਿਹਾਸ ਦੇ ਵਿੱਚ, ਪੰਜਾਬ ਦੇ ਇਤਿਹਾਸ ਦੇ ਵਿੱਚ ਪੰਜਾਬ ਦੀ ਹੋਈ ਲੁੱਟ ਦਾ, ਪੰਜਾਬ ਦੇ ਨਾਲ ਹੋਏ ਧੱਕੇ ਦਾ ਬਹੁਤ ਚੰਗੀ ਤਰ੍ਹਾਂ ਪਤਾ ਲੱਗ ਸਕਦਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।